ਆ ਦੋਸਤੋ, ਦੇਖੋ ਇਹ ਕਮਾਲ ਦਾ ਪਲ। ਸਪੀਕਰ ਵਿੱਚ ਗੁਰਬਾਣੀ ਚੱਲ ਰਹੀ ਹੁੰਦੀ ਹੈ ਤੇ ਛੋਟੀ ਜੀ ਚਿੜੀ ਆ ਕੇ ਸਪੀਕਰ ਦੇ ਕੋਲ ਬੈਠ ਜਾਂਦੀ ਹੈ। ਸਾਰੀ ਜੀ ਚਿੜੀ ਗੁਰਬਾਣੀ ਸੁਣਨ ਲੱਗਦੀ ਹੈ। ਸੱਚੀ ਯਾਰ, ਪਰਮਾਤਮਾ ਦੇ ਰੰਗ ਨਿਆਰੇ ਨੇ। ਹਰ ਜਗ੍ਹਾ ਵਾਹਿਗੁਰੂ ਦੀ ਮਿਹਰ ਹੈ। ਇਹ ਪਲ ਦੇਖ ਕੇ ਦਿਲ ਖੁਸ਼ ਹੋ ਗਿਆ। ਤੇ ਜੇ ਤੁਹਾਨੂੰ ਵੀ ਇਹ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰਨਾ ਤੇ ਲਾਈਕ ਕਰਨਾ ਨਾ ਭੁੱਲਿਓ।